भाई रहमान रहीम, अस्सलाम वालेकुम नाज़रीन। मैं हूं आपका होस्ट मियां शफ़ीक अवामी 7 टीवी से। तो नाज़रीन, आज हम अवाम से हुकूमत के बारे में सवाल करेंगे, महंगाई के बारे में सवालात करेंगे और इस तरह के दिगर पीडीएम के जलसों के हवाले से अवाम से सवालात करेंगे। तो आप भी इन सवालात का जवाब जो है वो कमेंट में ज़रूर कीजिएगा और चैनल को सब्सक्राइब और लाइक करना ना भूलिएगा। इस हुकूमत के लिए भी सब खुश हो, इस घूमने जाने सू भुख्या मार छड़िया पड़ गया नुआ शरीर च घूम से ना पिछड़े करोना तो पहला तो बड़े सोहने कारोबार से बहुत वजिया चल रहे पे से कम अजरोला करोना आया कारोबार बंद हो आप लख डेढ़ लख रुपये थले लग गए हैं करजे लाने पे हैं लोग साढ़े मगर चढ़े पे तो कमाना की तो करजा की लाना इस हुकूमत को जाना चाहिएगा या मजीद अपनी मुद्दत पूरी करनी चाहिए। इन्हू जाने चाहिए कर्ज किया कि ढाई साल कुछ किया हर शाही वधाई है महंगाई की है गरीब माँ भी पिसी है जिसे गई है उन्होंने दूने पैसे देने पे आवाम बड़ा बड़ा रिलीफ दे रहे बड़ी खुश आवाम साढ़े कोई शायद नहीं दिखती है इन्होंने हफ्ता दवाई लैन तल जो उसे दलील होना पैंता परची लो डॉक्टर को अपन गल् करते रहते चाह पीते रहते बंदे का पता क्यों नहीं है बंदे का कीमती वाकर बकर कीमती है जल्दी फारा कर दी अपनी गल् जो टेलीफोन नहीं लगे ए बंदे भाए कोई बंदा है पाकिस्तान चज सवाल का कोई बंदा नहीं है। हाँ जी मैं नाम जीरे आलम चज सवाल का है मेरे बुजुर्ग ने हॉस्पिटल की गल तो याद आया कि वेखो जो असी ना मियाँ नवाज शरीफ की हुकूमत के वजीरे आला सन साडे मियाँ शहबाज शरीफ साहब यकीन करो कि छोटी जी भी कोई उत्थे तकलीफ होंदी सी सिविल अस्पताल जाने सा ना तो उत्थे साडा नंबर लेंदे सन यकीन करो कि उतो पूरा बाहर नसी आईदा तो शहबाज शरीफ का फोन आ जाता सी सानू गुजारा मतलब हस्पताल हो के आए हो डॉक्टर के मुतमिन हो किसी हमले ने तेरे कोई बदतमीजी या अच्छा सलूक किसी किस्म का भी उस टाइम पुछते होंगे सर हूँ एक दो दफा गए हैं मैं उस्मान बजदार साहब की हुकूमत दे फोन आया मैं किन्ने दिन बाद तकरीबन 17 दिन बाद 17 दिन बाद पूछन डे हैं दिल करे 24 घंटे बाद बंदा मरिया है जिसे वो तुम 17 दिन बाद पूछन डे हो मेरा अगो की जवाब देगा तुम देने वास्ते ते उदारा उस्मान बजदार साहब कुछ तब्दीली तुसी नहीं लिया सकते ते ना आनी है तुहाडे कोलों जनाब तुसी ना साडे सानू ओही वज़ीरे आला दे दिओ जिहड़ा साडा है सी इह हुकूमत सर जाना चाहिएगा जाना चाहिए भाई इन्होंने किया कि कख नहीं किया लड़ाइया कीतिया पी डी एम तो जलसे होने चाहिए ने क्यों नहीं होने चाहिए फिर बंदा चंगा अगे आवे आम का कुछ सोचे ठीक है या ये होनी चाहिए या कम होनी चाहिए हुकूमत के वालों तुम की कहना चाहोगे गल है जब पहले तो मैं वेख ली महंगाई महंगाई हूँ मैं तुम थोड़े जो सोचा तो दसना कि साढ़े किन्ने कु भारे हुए ने जनाब है मजदूर बंदा इतने मजदूरी करना 650 रुपया साड़ी दिहाड़ी है 650 रुपया दिहाड़ी अगे मैं घ्यो लेना हाँ सूफी 160 रुपये का और मैं मिलता है मैं जनाब 240 रुपये का जनाब अगर चीनी ही सानू मिलती 60 रुपये किलो हूँ सानू मिलती भी 130 रुपये किलो जनाब दाल हैं वह वेख पहला सानू मिलते हैं 20 रुपये भाव हूँ सानू मिल गया 60 रुपये भाव जनाब खान साहब सानू माफ़ी दे दो तुहाडी मेहरबानी जनाब ये तुहाडे विचार असीं कर सकते हैं माड़े बंदे हैं सानू कसा ले लैन दो साडे वेख चिट्टे वाल आ गए सिर्फ मजदूरियां करन दे ना कोई घर बना सकदा ना बूआ ना बारी किहड़े पासे ला छड्या सानू खान साहब उत्तों सानू करोने का सब वहाई जान दे ना खान साहब तुहाडी मेहरबानी मैं तुहाडे अगे इतजाई करना सानू माफ़ी दे दो जिहड़े साडे है पिछले उन्होंने सानू आन दो सानू सरदारी कोल जिहना सानू बचाया तो अगो तुसी रल गए तो मैं तो यही आखा खान साहब तुहाडी मेहरबानी साडा शहबाज शरीफ नूं छड़ छड़ो उन्हूं आन दो शेर पुत्र सी उन्हें शेर वाले काम किए ने ते शेर है हम तो शेर रहनगे इंशाअल्लाह तो गल करन दा मकसद है इसी मजदूर बंदे आ साडा कारोबार चलन दो साडे तो मैरिज हाल बंद कर छड़ साडा कारोबार जिन्ना है सारा मैरिज हाल है तो शादिया शादावां दे कपड़े बनते हैं उस इसे हम परेशान है ना मैरिज हाल चलते ना कोई लोग ब्याह करते हैं फिर की है जी करोना करोना कहड़ा करोना इतने वड़ गया कुड़ी है सू समझ नहीं लगती फिर आवाजार हो गए जिंदगी तो आवाजार हो गया हम उतो है हुकूमत तो आवाजार हो गए जलसे सर होने चाहिए पी डी एम के हाँ जी क्यों नहीं इंशाला जलसे करा तो अच्छे सिर्फ आम हाथी कर आम उन्होंने नजर आ रही है वे कुछ जिन्होंने ढिड लगे उन्होंने खाने ही खाना जिन्हें पता है वो कारोबारी बंदे ने सारे तुम क्रिकेट खेलने वाले बंदे हो तो हमें पता सू घर बैठे लभ जाना तो उन्होंने पता है करना तो खाना तो जी असलामुअलैकुम
ਹਕੂਮਤ ਕੋਲੋਂ ਕੁਛ ਕੀ ਹੋਣਾ ਮੈਂ ਮੀਆਂ ਸਾਹਿਬ ਕਿ ਵੇਖੋ ਸਾਡੇ ਪਾਕਿਸਤਾਨ ਨੂੰ ਮਾਸ਼ਾਅੱਲਾ ਇਹਨੇ ਇੱਥੇ ਇੰਨੀ ਕੁ ਦੂਰ ਲੈ ਗਿਆ ਕਿ ਮੇਰੇ ਖਿਆਲ ਦੇ ਨਾਲ ਇਹ ਨਿਆ ਪਾਕਿਸਤਾਨ ਕਹਿੰਦਾ ਸੀ ਮੈਨੂੰ ਲੱਗਦਾ ਸੀ ਪੁਰਾਣਾ ਪਾਕਿਸਤਾਨ ਵੀ ਭੁੱਲ ਜਾਣਾ ਮੈਂ ਅਤੇ ਲਿਹਾਜ਼ਾ ਇਮਰਾਨ ਖਾਨ ਸਾਹਿਬ ਨੂੰ ਚਾਹੀਦਾ ਵਾ ਕਿ ਜਨਾਬ ਸਾਨੂੰ ਨਵਾਂ ਪਾਕਿਸਤਾਨ ਨਾ ਦਿਓ ਅਤੇ ਸਾਡਾ ਜਿਹੜਾ ਪੁਰਾਣਾ ਪਾਕਿਸਤਾਨ ਹੈ ਸੀ ਨਾ ਉਹ ਵੀ ਸਾਡੇ ਕੋਲ ਰਹਿਣ ਦਿਓ ਅਤੇ ਸਾਨੂੰ ਮਾਫ਼ੀ ਦੇ ਦਿਓ ਜੀ ਸਰ ਤੁਸੀਂ ਮਹਿੰਗਾਈ ਦੇ ਹਵਾਲੇ ਨਾਲ ਕਿੰਨੇ ਪੈਸੇ ਪੁੱਛੋ ਮਹਿੰਗਾਈ ਦੇ ਹਵਾਲੇ ਬੰਦਾ ਨਹੀਂ ਪੀਸਦਾ ਪਿਆ ਹੁਣ ਗਰੀਬ ਬੰਦਾ ਨਹੀਂ ਹੋਰ ਦਬਾਇਆ ਜਾ ਰਿਹਾ ਗਰੀਬ ਬੰਦਾ ਹੋਰ ਗਰੀਬ ਨਹੀਂ ਹੋ ਰਿਹਾ ਇਮਰਾਨ ਖਾਨ ਸਾਹਿਬ ਨੂੰ ਹੁਣ ਨਹੀਂ ਦਿਸਦਾ ਪਿਆ ਕਿਉਂਕਿ ਧਰਨੇ ਦੇ ਵਿੱਚ ਮੈਂ ਇੱਕ ਆਮ ਜਿਹਾ ਸ਼ਹਿਰੀ ਹਾਂ ਅਤੇ ਮੈਂ ਧਰਨਿਆਂ ਦੇ ਵਿੱਚ ਹੀ ਇਹਨਾਂ ਦੇ ਸਵਾਲ ਸੁਣੇ ਸਨ ਸਾਨੂੰ ਨਾ ਸੀ ਪਤਾ ਕਿ ਸਾਡਾ ਪਾਕਿਸਤਾਨ ਕਰਜ਼ੇ ਲੈਂਦਾ ਵੇ ਸਾਨੂੰ ਨਾ ਸੀ ਪਤਾ ਕਿ ਕਿਹਦੇ ਕੋਲੋਂ ਕਰਜ਼ੇ ਲੈਂਦਾ ਵੇ ਅਤੇ ਸਾਰਾ ਮੀਆਂ ਇਹਨਾਂ ਨੇ ਖਾਨ ਸਾਹਿਬ ਨੇ ਸਾਨੂੰ ਦੱਸਿਆ ਸੀ ਬਹਰਹਾਲ ਖਾਨ ਸਾਹਿਬ ਨੇ ਕੁਛ ਨਾਲ ਵਾਅਦੇ ਕੀਤੇ ਸਨ ਕਿ ਮੈਂ ਅਲਹਮਦੁਲਿਲਾ ਮਹਿੰਗਾਈ ਕੰਮ ਕਰਾਂਗਾ ਮੈਂ ਕਰਜ਼ਾ ਕਿਸੇ ਕੋਲ ਨਹੀਂ ਲਾਂਗਾ ਮੈਂ ਕਿਸੇ ਅੱਗੇ ਤਲੀ ਨਹੀਂ ਕਰਾਂਗਾ ਅਤੇ ਬਾਕੀ ਧੋਣ ਦਵਾ ਦੇਵਾਂਗਾ ਪਰ ਹਾਲੇ ਅੱਗੇ ਧੋਣ ਤਾਂ ਉਹਨਾਂ ਨਹੀਂ ਦਵਾਈ ਤਲੀ ਉਹਨਾਂ ਨਹੀਂ ਕੀਤੀ ਉਹਨਾਂ ਝੋਲੀ ਹੀ ਅੱਗੇ ਕਰ ਲਈ ਝੋਲੀ ਅੱਗੇ ਐਸੀ ਉਹਨਾਂ ਕੀਤੀ ਹੈ ਕਿ ਆਂਡੇ ਹੱਥ ਸਾਡੇ ਅੱਗੇ ਹੋ ਗਏ ਨੇ ਅਤੇ ਝੋਲੀ ਉਹਨਾਂ ਦੀ ਅੱਗੇ ਹੋ ਗਈ ਹੁਣ ਤਾਂ ਬਾਅਦ ਦੇ ਜਿਹੜੇ ਮਾਲਿਕ ਨੇ ਉਹ ਤਾਂ ਸਾਡੇ ਵਜ਼ੀਰ ਆਜ਼ਮ ਸਾਹਿਬ ਨੂੰ ਸਮਝਣ ਲੱਗ ਪਏ ਨੇ ਕਿ ਮੇਰੇ ਖਿਆਲ ਨਾਲ ਕੋਈ ਚੰਦਾ ਇਕੱਠਾ ਕਰਨ ਵਾਲੀ ਮਸ਼ੀਨ ਹੀ ਨੇ ਦੋ ਬ੍ਰੈਡ ਦੇ ਕਾਂਡਾ ਹੁੰਦਾ ਜੇ ਤੁਸੀਂ ਮੈਨੂੰ ਇਹ ਦੱਸੋ ਕਿ ਦੋ ਬ੍ਰੈਡ ਦੇ ਕਾਂਡਾ ਦੇ ਚਲੋ ਲੈ ਲਿਆ ਉਹ ਲੈ ਕੇ ਖਾ ਲਿਆ ਤੇ ਅੱਗੂ ਅਸੀਂ ਦੂਸਰੇ ਟਾਈਮ ਜਾਂ ਤੀਸਰੇ ਟਾਈਮ ਕੀ ਕਰਾਂਗੇ ਮੇਰੇ ਖਿਆਲ ਦੇ ਨਾਲ ਅਸੀਂ ਦੋਸਤਾਂ ਸਾਡਾ ਮੁਹੱਲਾ ਵੇ ਮੇਰੇ ਖਿਆਲ ਨਾਲ ਮੇਰੇ ਸਾਡੇ ਮੁਹੱਲੇ ਦੇ ਵਿੱਚ ਕੋਈ ਕਰੋਨਾ ਦਾ ਮਰੀਜ਼ ਨਹੀਂ ਆਇਆ ਜਾਂ ਮੈਂ ਨਹੀਂ ਕਿਸੇ ਨੂੰ ਵੇਖਿਆ ਉਸ ਤੋਂ ਬਾਅਦ ਤੁਸੀਂ ਉਹ ਤੁਸੀਂ ਤਾਂ ਸਾਰੀ ਬਾਤ ਦੇ ਹਰ ਬੰਦੇ ਨੂੰ ਮਿਲਦੇ ਹੋਵੋਗੇ ਬੜੇ ਜਾਂ ਤੁਸੀਂ ਇੰਟਰਵਿਊ ਲੈਂਦੇ ਹੋਵੋਗੇ ਤੁਸੀਂ ਮੇਰੇ ਖਿਆਲ ਨਾਲ ਅੱਜ ਤੱਕ ਕੋਈ ਮਰੀਜ਼ ਵੇਖਿਆ ਕਰੋਨਾ ਦਾ ਬਜ਼ਾਦੇ ਖੁਦ ਨਹੀਂ ਵੇਖਿਆ ਹੈ ਕਿਉਂਕਿ ਹੁਣ ਹੈ ਵੇ ਹੁਣੇ ਨੇ ਬਹਰਹਾਲ ਜਿੰਨਾ ਕੋਈ ਕਰਕੇ ਮਾਣਦੇ ਨੇ ਨਾ ਇੰਨਾ ਨਹੀਂ ਹੈ ਅਤੇ ਕਰੋਨਾ ਦੀ ਵਜ੍ਹਾ ਤੋਂ ਇੰਨਾ ਕੁ ਆਵਾਮ ਨੂੰ ਇਹਨੇ ਡਰਾ ਦਿੱਤਾ ਹੈ ਕਿ ਯਕੀਨ ਕਰੋ ਕਿ ਸਾਡੇ ਕੰਮ ਮੀਆਂ ਸਾਹਿਬ ਹੈ ਤੁਸੀਂ ਕਦੀ ਕੈਮਰਾ ਮਾਰ ਕੇ ਵੇਖੋ ਸਾਡੇ ਕੰਮ ਨੂੰ ਇੰਨਾ ਕੁ ਅਸਰ ਪਿਆ ਹੈ ਨਾ ਇੰਨਾ ਕੁ ਅਸਰ ਪਿਆ ਹੈ ਖਾਨ ਸਾਹਿਬ ਦੀ ਹਕੂਮਤ ਦੇ ਵਿੱਚ ਨਹੀਂ ਤਾਂ ਬੇਸ ਤੋਂ ਪਹਿਲੇ ਵੀ ਸਾਡਾ ਇਹ ਕਾਰੋਬਾਰ ਸੀ ਅਸੀਂ ਸਾਰੇ ਮਾਮਲਾ ਤੈਅ ਪਾਉਂਦੇ ਸਾਂ ਹੁਣ ਮੇਰੇ ਵਾਲਦ ਸਾਹਿਬ ਸਨ ਬਜ਼ੁਰਗ ਸਨ ਅੱਲਾਹ ਪਾਕ ਉਹਨਾਂ ਨੂੰ ਜਨਤਾ 'ਚ ਘਰ ਦੇ ਉਹਨਾਂ ਦੀ ਬੜੀ ਅਸਾਂ ਖਿਦਮਤ ਕੀਤੀ ਹੈ ਇਸ ਕੰਮ ਤੋਂ ਕਈ ਕਿ ਉਹ ਸਿਰਫ ਇੱਕ ਉਹ ਕਿੰਨਾ ਦੀ ਹਕੂਮਤ ਸੀ ਮੀਆਂ ਨਵਾਜ਼ ਸ਼ਰੀਫ ਦੀ ਹਕੂਮਤ ਸੀ ਉਹਨਾਂ ਦੀ ਹਕੂਮਤ 'ਚ ਅਸੀਂ ਕੰਮ ਕਰਦੇ ਸਾਂ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਸਾਰਿਆਂ ਦੀ ਸੇਵਾ ਕਰਦੇ ਰਹੇ ਹਾਂ ਕਾਰੀਗਰਾਂ ਦਾ ਧਿਆਨ ਰੱਖਦੇ ਰਹੇ ਹਾਂ ਅਤੇ ਖਾਨ ਸਾਹਿਬ ਦੀ ਹਕੂਮਤ ਐਸੀ ਆਈ ਹੈ ਕਿ ਇਹਨੇ ਅਸੀਂ ਇਹਨਾਂ ਦਾ ਕੀ ਧਿਆਨ ਰੱਖਣਾ ਸਾਨੂੰ ਆਪਣਾ ਭੁੱਲ ਗਿਆ ਹੈ ਕਿ ਇੰਨੀ ਕੁ ਮਹਿੰਗਾਈ ਕਰ ਦਿੱਤੀ ਹੈ ਇੱਕ ਚੀਜ਼ ਉਹ ਤੁਹਾਨੂੰ 15 ਰੁਪਏ ਦੀ ਮਿਲਦੀ ਸੀ ਵੀ ਹੁਣ ਤੁਹਾਨੂੰ 2.5 ਸਾਲਾਂ ਦੇ ਵਿੱਚ ਉਹ 45 ਰੁਪਏ ਦੀ ਮਿਲਦੀ ਹੋਵੇ ਅਤੇ ਕੀ ਗੱਲ ਹੈ ਮੇਰੇ ਖਿਆਲ ਦੇ ਨਾਲ ਬੰਦਾ ਪਰੇਸ਼ਾਨ ਨਹੀਂ ਹੁੰਦਾ ਡਿਸਪੈਚ ਮੇਰੇ ਖਿਆਲ ਨਾਲ ਕਈ ਬੰਦੇ ਐਸੇ ਨੇ ਕਿ ਜਿਹੜੇ ਜ਼ਿਹਨੀ ਮਰੀਜ਼ ਹੋ ਗਏ ਨੇ ਮਹਿੰਗਾਈ ਦੀ ਵਜ੍ਹਾ ਤੋਂ ਅਤੇ ਪਰ ਹਾਲੇ ਵੀ ਖਾਨ ਸਾਹਿਬ ਨੂੰ ਨਹੀਂ ਇਸ ਚੀਜ਼ ਦਾ ਹੈ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਉਹ ਤਾਂ ਬਸ ਉਹਨਾਂ ਨੇ ਕਿਹਾ ਸੀ ਜੀ 12,000 ਰੁਪਇਆ ਦੇਣਾ ਵੇ ਉਹ ਵੀ ਮੇਰੇ ਖਿਆਲ ਨਾਲ ਤੁਸੀਂ ਸਰਵੇ ਕਰਕੇ ਵੇਖ ਲਓ ਅਤੇ ਤੁਸੀਂ ਆਪ ਕਹੋਗੇ ਕਿ ਕਿਹਨੂੰ ਕਿਹਨੂੰ 12,000 ਰੁਪਇਆ ਮਿਲਿਆ ਵੇ 1,20,000 ਖਾਨਦਾਨ ਨੂੰ ਪੀਟੀਆਈ ਪੀਪਲ ਪਾਰਟੀ ਦਿੰਦੀ ਸੀ ਪੈਸੇ ਦਿੰਦੀ ਸੀ ਚਲੋ ਜਿੰਨੇ ਵੀ ਦਿੰਦੀ ਸੀ ਪਰ ਹਾਲੇ 1,20,000 ਖਾਨਦਾਨ ਨੂੰ ਦਿੰਦੀ ਸੀ ਇਹ ਹਕੂਮਤ ਨੇ ਕੀ ਕੀਤਾ ਇਹਨੇ ਉਹਨਾਂ ਦੇ ਵਿੱਚੋਂ 80,000 ਖਾਨਦਾਨ ਨੂੰ ਕੱਢ ਕੇ ਅਤੇ 80,000 ਖਾਨਦਾਨ ਨੂੰ ਦਿੱਤਾ 40,000 ਖਾਨਦਾਨ ਹੀ ਇਹਨਾਂ ਕੱਢ ਦਿੱਤਾ ਕੀ ਗੱਲ ਉਹ ਮਤਲਬ ਕਿ ਉਹ ਉਹਨਾਂ ਨੂੰ ਪੈਸੇ ਕਿਤੇ ਬਾਹਰੋਂ ਆਉਣ ਲੱਗ ਪਏ ਨੇ ਜਾਂ ਖਾਨ ਸਾਹਿਬ ਆਪ ਚੁੱਪ ਕਰਕੇ ਦੇਣ ਲੱਗ ਪਏ ਨੇ ਨਹੀਂ ਕੀ ਕੀਤਾ ਇਹਨਾਂ ਨੇ ਕਿ ਉਹਨਾਂ ਵਿੱਚੋਂ ਵੀ ਕੰਮ ਕਰਕੇ ਇਹਨਾਂ ਨੇ ਪੈਸਿਆਂ ਦੀ ਬੱਚਤ ਕੀਤੀ ਹਾਲ ਇਹਨਾਂ ਨੇ 1 ਰੁਪਇਆ ਕੋਲੋਂ ਨਹੀਂ ਦੇਣਾ ਬਾਹਰ ਦੀਆਂ ਹਕੂਮਤਾਂ ਨੇ ਸਾਡੀ ਇਮਦਾਦ ਕੀਤੀ ਹੈ ਬੜਾ ਬੜਾ ਪੈਸਾ ਇਕੱਠਾ ਹੋਇਆ ਸਾਡੇ ਪਾਕਿਸਤਾਨ 'ਚ ਬਹਰਹਾਲ ਜੇ 10% ਪੈਸੇ ਇਕੱਠੇ ਹੋਏ ਨੇ ਨਾ ਅਤੇ ਖਾਨ ਸਾਹਿਬ ਨੇ 1% ਦਿੱਤੇ ਨੇ ਬਕਾਇਆ 9% ਇਹਨਾਂ ਕੋਲੋਂ ਕੋਈ ਪੁੱਛਣ ਵਾਲਾ ਨਹੀਂ ਹੈ ਪੁੱਛ ਨਹੀਂ ਸਕਦਾ ਕੋਈ ਇਹਨਾਂ ਨੂੰ ਕੋਈ ਪੈਸੇ ਕਿੱਥੇ ਨੇ ਉਹ ਪੈਸੇ ਗਰੀਬ ਆਵਾਮ ਦੇ ਨੇ ਦੇਣ ਉਹਨਾਂ ਨੂੰ ਕਿਉਂ ਨਹੀਂ ਦਿੰਦੇ ਪਏ ਅੱਗੋਂ ਫਿਰ ਕਹਿਣ ਦੇ ਨੇ ਲਾਕਡਾਊਨ ਲਾ ਕੇ ਤਾਂ ਵੇਖੋ ਤੁਸੀਂ ਕਿਸੇ ਨੇ ਮੰਨਣਾ ਹੀ ਨਹੀਂ ਤੁਹਾਡਾ ਲਾਕਡਾਊਨ ਕਿਉਂਕਿ ਕੋਈ ਬੰਦਾ ਇੰਨੇ ਜੋਗਾ ਹੈ ਹੀ ਨਹੀਂ ਹੁਣ ਕਿ ਕੋਈ ਮਤਲਬ 2-4 ਦਿਨ ਘਰ ਬਹਿ ਕੇ ਅਸੀਂ ਖਾਣ ਪੀਣ ਕਰ ਲਈਏ ਰਾਸ਼ਨ ਕਰ ਲਈਏ ਨਹੀਂ ਹੈ ਸਾਡੇ ਕੋਲ ਮੈਨੂੰ ਕਹਿਣਗੇ ਤੈਨੂੰ ਅਸੀਂ 4 ਦਿਨ ਵਾਸਤੇ ਲਾਕਡਾਊਨ 'ਚ ਰੱਖਣਾ ਤਾਂ ਮੈਂ ਨਹੀਂ ਰਹਾਂਗਾ ਕਿਉਂਕਿ ਮੈਂ 4 ਦਿਨ ਲਾਕਡਾਊਨ ਦੇ ਵਿੱਚ ਰਹਾਂਗਾ ਤਾਂ ਮੇਰੇ ਬੱਚੇ ਨੇ ਮੇਰੀ ਬੀਵੀ ਹੈ ਮੇਰਾ ਮਾਂ ਪਿਓ ਹੈ ਮੈਂ ਉਹਨਾਂ ਨੂੰ ਕਿਤੇ ਲੈ ਕੇ ਜਾਵਾਂਗਾ ਇਸ ਤੋਂ ਮੈਂ ਲਾਕਡਾਊਨ ਇਹਨਾਂ ਦਾ ਨਹੀਂ ਮੰਨਣਾ ਆਇਆ
सर तुहाडी महाना आमदनी हुण किनी है ते पिछली हुकूमत किनी सी? जनाब पिछली हुकूमत दे विच अलहमदुलिल्लाह तुहानू अगे वी गुजारिश कीती है कि असी बड़ा कुछ करदे सां, मतलब हर काम दे नाल साडियां सारी बात कोई भी इंसान है ओहदे रिश्ते नाते होंदे ने। हुण डबल जां कम है जां ज्यादा होवे? मैं कहण डिया वां कि यकीन करो कि पहले साडी जे 2% सी ना आमदन ते ओह यकीन करो हुण एक दे विचों वी अद्धी रह गई। इन्ने को परेशान हुए हैं असी इस हुकूमत दी वजह तो, ते लिहाजा दोबारा सानू माफी दे दे खान साहब, क्योंकि इन्हों को महंगाई है, इन्हों को हुकूमत नहीं चल सकती, ना चला सकते, इन्होंने दे बस का काम नहीं है। तो कहना कि खान साहब हुण जाना चाहिए, खान साहब का ये काम नहीं है हुकूमत करना, खान साहब घर वापस जाना चाहिए। हाँ जी, ये खान साहब घर जाने एक कौमी क्रिकेट टीम बना ते उन्हां दी ये कोच करन, उन्हां दी ये पैरवाई करन, ते जनाब उन्हां नूं लैके अगे चलन। ते सिर्फ एक टीम चला सकदे ने, पाकिस्तान बहुत वड्डा है, टीम 11 खिलाड़ियां दी हुंदी है, पाकिस्तान बहुत वड्डा है, 22 करोड़ आवाम है, इन्हां कोल नहीं जा सकदी। पीडीएम दे जलसे होण जा रहे ने, ए 13 दिसंबर नूं लाहौर दे विच जलसा होण जा रहा है, ते क्या ओह जलसा होणा चाहीदा है? ਜ਼ਾਹਰੀ ਬਾਤ ਹੈ, ਵੇਖੋ ਜੀ, ਜੇ ਧਰਨੇ ਹੋ ਸਕਦੇ ਨੇ 3-3, 4-4 ਮਹੀਨੇ ਦੇ, ਤਾਂ ਕੀ ਗੱਲ ਹੈ, ਇੱਕ ਇੱਕ ਦਿਨ ਦਾ ਜਲਸਾ ਨਹੀਂ ਹੋ ਸਕਦਾ? ਹੋਣਾ ਚਾਹੀਦਾ, ਜਲਸਾ ਕਾਮਯਾਬ ਹੋਏਗਾ ਇਨਸ਼ਾਅੱਲਾ ਜੀ। ਵੇਖੋ ਜੀ, ਇਹਨਾਂ ਨੇ ਕਿਹਾ ਸੀ ਕਿ ਮੁਲਤਾਨ ਦਾ ਜਲਸਾ, ਜੈਸੇ ਕਿ ਮੈਂ ਕੀ ਤੁਸੀਂ ਕੀ ਪੂਰੇ ਪਾਕਿਸਤਾਨ ਨੇ ਵੇਖਿਆ ਕਿ 2-4 ਦਿਨ ਪਹਿਲੇ ਕੀ ਕਹਿੰਦੇ ਰਹੇ ਨੇ, ਫਿਰ 1-2 ਦਿਨ ਬਾਅਦ ਕੀ ਕਰਦੇ ਰਹੇ ਨੇ, ਅਤੇ ਜੋ ਇਹਨਾਂ ਨੇ ਜਲਸੇ ਵਾਲੇ ਦਿਨ ਕੀਤਾ ਹੈ ਉਹ ਵੀ ਪਤਾ ਲੱਗ ਗਿਆ ਹੋਣਾ ਪੂਰੇ ਪਾਕਿਸਤਾਨ ਨੂੰ। ਫਿਰ ਉਸ ਤੋਂ ਬਾਅਦ ਕਹਿੰਦੇ ਹਾਂਜੀ ਇਹ ਕਾਮਯਾਬ ਨਹੀਂ ਹੋਣਾ, ਫਲਾਣ ਨੇ ਢੀਂਗੇ, ਪਰ ਹਾਲੋ ਕਿੱਡਾ ਕਾਮਯਾਬ ਜਲਸਾ ਆਇਆ ਮੇਰੇ ਕਹਿਣ ਦੀ ਜ਼ਰੂਰਤ ਨਹੀਂ, ਹਰ ਬੰਦੇ ਨੇ ਵੇਖਿਆ, ਹਰ ਪਾਕਿਸਤਾਨੀ ਨੇ ਵੇਖਿਆ, ਅਤੇ ਇਨਸ਼ਾਅੱਲਾ ਇਹ ਜਿਹੜਾ ਲਾਹੌਰ ਜਲਸਾ ਹੋਏਗਾ ਇਹ ਮੇਰੇ ਖਿਆਲ ਦੇ ਨਾਲ ਇਹ PTI ਦਾ ਜਾਣ ਦਾ ਜ਼ਰੀਆ ਜਿਹੜਾ ਉਹ ਇਨਸ਼ਾਅੱਲਾ ਹੀ ਬਣੇਗਾ। ਅੱਛਾ, ਇਹ ਜਿਹੜਾ ਵੇ ਹੁਣ ਇਲੈਕਸ਼ਨ ਦੁਬਾਰਾ ਹੁੰਦੇ ਨੇ, ਤੁਸੀਂ ਕਿਹਨੂੰ ਵੋਟ ਕਰਦੇ ਹੋ? ਜਾਹਰੀ ਬਾਤ ਹੈ, ਅਸੀਂ ਤਾਂ ਇੰਨਾ ਕੁ ਡਰ ਗਏ ਹਾਂ PTI ਤੋਂ, ਕਿ ਯਕੀਨ ਕਰਿਆ ਜੇ ਕਿ ਹੁਣ ਕਿਹੜੇ ਰਾਤ ਨੂੰ ਜਾਂ ਮਤਲਬ ਕਿਹੜੇ ਖਬਰਾਂ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ ਨਾ PTI ਦਾ, ਤਾਂ ਇੰਝ ਲੱਗਦਾ ਜਿਵੇਂ ਕੋਈ ਡਰਾਉਣਾ ਖਾਬ ਆ ਗਿਆ, ਇਹਨਾਂ ਕੋਲ ਅਸੀਂ ਡਰ ਗਏ ਹਾਂ PTI ਤੋਂ। ਅਤੇ ਮੇਰੇ ਖਿਆਲ ਨਾਲ ਅਸੀਂ ਜਿਹਦੇ ਕੋਲ ਬੰਦਾ ਡਰਦਾ ਹੈ ਉਹਦੇ ਕੋਲ ਉਹਨੂੰ ਤਾਂ ਨਹੀਂ ਮੇਰੇ ਖਿਆਲ ਨਾਲ ਵੇਖਣਾ ਨਹੀਂ ਪਸੰਦ। ਕੁਛ ਹੋਰ ਤੁਸੀਂ ਮਹਿੰਗਾਈ ਦੇ ਵਾਰਾ ਕੀ ਕਹਿਣਾ ਚਾਹੋਗੇ? ਅਸੀਂ ਤਾਂ ਬੜੇ ਤੰਗ ਮਹਿੰਗਾਈ ਦੇ ਵਿਆਹ ਤੋਂ, ਠੀਕ ਹੈ, ਅਤੇ ਲਿਹਾਜ਼ਾ ਅੱਗੇ ਤਾਂ ਫਿਰ ਵੀ ਚਲੋ ਪੂਰੀਆਂ ਆ ਜਾਂਦੇ ਹਾਂ, ਠੀਕ ਹੈ, ਹੁਣ 2 ਬੱਚੀਆਂ ਨੇ ਅਤੇ ਜਿਹੜਾ ਨਾ ਅਸੀਂ ਨਹੀਂ ਪੂਰੀਆਂ ਆ ਸਕਦੇ, ਮਿਹਨਤ ਵੀ ਜ਼ਿਆਦਾ ਕਰਨ ਲੱਗ ਪਏ ਹਾਂ, ਬਾਕੀ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਅਤੇ ਜਿਹਦੀ ਵਜ੍ਹਾ ਤੋਂ ਇਸ ਟਾਈਮ ਅਸੀਂ ਬਹੁਤ ਤੰਗ ਹੈਗੇ ਹਾਂ। ਲਿਹਾਜ਼ਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜਾਂ ਮਹਿੰਗਾਈ ਘਟਾਓ ਜਾਂ ਇਮਰਾਨ ਖਾਨ ਨੂੰ ਯਾਨੀ ਕਿ ਇਮਰਾਨ ਖਾਨ ਸਾਹਿਬ ਨੂੰ ਜਾਣਾ ਚਾਹੀਦਾ। ਹਾਂਜੀ, ਕਿਉਂ ਨਹੀਂ ਇਹ ਜਾਣਾ ਚਾਹੀਦਾ, ਜਾਂ ਆਪਣਾ ਆਪ ਸਹੀ ਕਰ ਲੈਣ, ਬਿਲਕੁਲ, ਬਾਕੀ ਅਸੀਂ ਤਾਂ ਇਹੀ ਕਹਾਂਗੇ ਮੀਆਂ ਸਾਹਿਬ ਨੂੰ ਆਉਣਾ ਚਾਹੀਦਾ, ਠੀਕ ਹੈ, ਕਿਉਂਕਿ ਉਹਨਾਂ ਦੇ ਦੌਰ ਦੇ ਵਿੱਚ ਅਸੀਂ ਬਿਲਕੁਲ ਸਹੀ ਸਾਂ, ਕੰਮ ਵੀ ਕਰਦੇ ਹਾਂ। ਅੱਗੇ ਸੀਜ਼ਨ ਦੇ ਵਿੱਚ ਅਸੀਂ ਕਦੀ ਇੱਕ ਛੁੱਟੀ ਨਹੀਂ ਕੀਤੀ ਹੈ, ਸਾਡੇ ਗ੍ਰਹਿਣਦਾਰ ਨੇ ਸਾਨੂੰ ਛੁੱਟੀ ਕਰਨ ਦਿੰਦੇ ਨਹੀਂ ਹੁਣ, ਠੀਕ ਹੈ, ਘਰੋਂ ਬਾਹਰ ਚੜਿਆ ਹੁੰਦਾ ਸੀ, ਘਰੋਂ ਲੈ ਆਉਂਦੇ ਹਨ, ਕਹਿੰਦੇ ਕੰਮ ਕਰੋ, ਕੰਮ ਨੇ ਸਾਡੇ 'ਤੇ ਚੜਿਆ, ਹੁਣ ਤਾਂ ਮੈਨੂੰ ਅੱਜ ਬਾਹਰ ਚੜਿਆ ਤੂੰ ਮੈਨੂੰ ਘਰੋਂ ਲੈਣ ਵੀ ਨਹੀਂ ਆਏ ਹੈ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਆ, ਸਾਡੇ ਕੋਲ ਕੰਮ ਕਿਵੇਂ ਕਰਵਾਉਣ, ਮਤਲਬ ਕੀ ਲੈ ਕੇ ਆਵਾਂਗੇ, ਕਾਰੀਗਰ ਹੈ, ਮਜ਼ਦੂਰ ਹੈ ਸਾਡਾ, ਮਤਲਬ ਇਹ ਬਿਮਾਰ ਹੈ, ਮਜ਼ਾ ਦੀ ਬਾਤ ਇਹਨੂੰ ਘਰੋਂ ਬੁਲਾਉਣ ਜਾਵਾਂਗਾ, ਮੇਰੀ ਜੇਬ 'ਚ ਪੈਸਾ ਹੋਏਗਾ ਤੈਨੂੰ ਮੈਂ ਬੁਲਾਉਣ ਜਾਵਾਂਗਾ, ਫਿਰ ਉਸ ਤੋਂ ਬਾਅਦ ਇਹਨੂੰ ਮੈਂ ਕਿਸੇ ਡਾਕਟਰ ਕੋਲ ਲੈ ਕੇ ਜਾਵਾਂਗਾ, ਇਹਨੂੰ ਦਵਾਈ ਲੈ ਕੇ ਦੇਵਾਂਗਾ, ਕੋਈ ਚੀਜ਼ ਨਹੀਂ, ਜ਼ਾਹਰੀ ਬਾਤ ਹੈ, ਮੇਰੇ ਕੋਲ ਮੇਰੀ ਜੇਬ ਦੇ ਵਿੱਚ ਪੈਸਾ ਨਹੀਂ ਹੈ, ਮੈਂ ਇਹਦੀ ਮਦਦ ਕਿਵੇਂ ਕਰ ਸਕਦਾ, ਮੈਂ ਨਹੀਂ ਕਰ ਸਕਦਾ, ਕਿਉਂਕਿ ਇਮਰਾਨ ਖਾਨ ਸਾਹਿਬ ਨੇ ਮੁਲਕ ਐਸਾ ਬਣਾ ਦਿੱਤਾ ਵੇ ਕਿ ਤੁਸੀਂ ਜ਼ੁਬਾਨ ਨਾਲ ਜਾਂ ਹੱਥ ਨਾਲ ਕਿਸੇ ਦੀ ਮਦਦ ਨਹੀਂ ਕਰ ਸਕਦੇ, ਅਤੇ ਮੁਲਕ ਹੁਣ ਐਸਾ ਬਣ ਗਿਆ ਸਾਡਾ ਕਿ ਜੇਬ ਦੇ ਵਿੱਚ ਪੈਸਾ ਹੋਣਾ ਜੇ ਤਾਂ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ। ਜੀ ਸਰ, ਤੁਸੀਂ ਇਸ ਤੋਂ ਇਲਾਵਾ ਕੁਛ ਹੋਰ ਕਹਿਣਾ ਚਾਹੋਗੇ ਹਕੂਮਤ ਬਾਰੇ? ਅਸੀਂ ਤਾਂ ਹੋਰ ਕੀ ਕਹਿਣਾ, ਸਾਡੇ ਕੋਲ ਕਹਿਣ ਜੋਗਾ ਰਿਹਾ ਹੀ ਨਹੀਂ ਹੈ, ਕਿਉਂਕਿ ਜਿਹੜਾ ਹਾਲ ਕਰ ਦਿੱਤਾ ਇਮਰਾਨ ਖਾਨ ਨੇ, ਠੀਕ ਹੈ, ਹੁਣ ਕਹੀਏ ਕਿ ਕਿਉਂਕਿ ਆਪਣੀ ਰੋਟੀ ਰੋਟੀ ਪੂਰੀ ਕਰੀਏ ਨਹੀਂ ਸਕਦੇ, ਪੂਰੀ ਕਰੀਏ ਕਿ ਭਾਈ ਅਸੀਂ ਤਾਂ ਇਹੀ ਕਹਾਂਗੇ ਕਿ ਜਾਂਦੇ, ਠੀਕ ਹੈ, ਇਹ ਜਲਸੇ ਹੋਣੇ ਚਾਹੀਦੇ ਨੇ, ਪੀੜੀਆਂ ਤੇ ਹੋਣ ਕਿ ਨਹੀਂ ਹੋਣੇ ਚਾਹੀਦੇ? ਆਹ ਹੋਣੇ ਚਾਹੀਦੇ ਨੇ, ਕਿਉਂ ਨਹੀਂ ਹੋਣੇ ਚਾਹੀਦੇ? ਅੱਗੇ ਭਾਈ ਨੇ ਵੀ ਕਿਹਾ ਕਿ ਭਾਈ 4 ਮਹੀਨੇ ਜਾਂ 8 ਮਹੀਨੇ ਧਰਨਾ ਰੱਖ ਸਕਿਆ, ਤੇ ਜਲਸਾ ਵੀ ਇੱਕ ਦਿਹਾੜੀ ਤੋਂ ਉਹਦਾ ਹੋ ਸਕਦਾ ਹੈਗਾ, ਠੀਕ ਹੈ, ਇਹ ਹੋਣਾ ਚਾਹੀਦਾ। ਇੱਕ ਨਾਰਾ ਬਣਾਇਆ ਸੀ PTI ਹਕੂਮਤ ਜਦੋਂ ਆਉਣ ਲੱਗੀ ਸੀ ਨਾ, ਤੇ ਉਹਨਾਂ ਨੇ ਇੱਕ ਨਾਰਾ ਬਣਾਇਆ ਸੀ, ਗੋ ਨਵਾਜ਼ ਗੋ ਬਣਾਇਆ ਸੀ ਉਹ ਨਾਰਾ, ਅਲਹਮਦੁਲਿਲਾ ਅਲਹਮਦੁਲਿਲਾ, ਸਾਡੇ ਕਹਿਣ ਦੀ ਜ਼ਰੂਰਤ ਨਹੀਂ ਮੇਰੇ ਖਿਆਲ ਨੂੰ, ਜੇ ਖਾਨ ਸਾਹਿਬ ਤੁਸੀਂ ਮੇਰਾ ਇੰਟਰਵਿਊ ਸੁਣ ਰਹੇ ਹੋ, ਤੇ ਜਨਾਬ ਉਹ ਨਾਰਾ ਜਿਹੜਾ ਜੇ ਹੁਣ ਉਹ ਤੁਸੀਂ ਬਣਾਇਆ ਸੀ ਤੇ ਉਹ ਤੁਹਾਡੇ ਤੇ ਹੀ ਆ ਗਿਆ ਜੇ, ਹੁਣ ਪਾਕਿਸਤਾਨ ਦੇ ਵਿੱਚ ਨਾਰੇ ਲੱਗਣ ਲੱਗ ਪਏ ਨੇ, ਗੋ ਖਾਨ ਗੋ, ਮਿਹਰਬਾਨੀ ਹੈ ਤੁਸੀਂ ਗੋ ਹੋ ਹੀ ਜਾਓ, ਤੁਹਾਡੀ ਮਿਹਰਬਾਨੀ, ਜੇ ਤੁਸੀਂ ਗੋ ਹੋਵੋਗੇ ਤੇ ਅਸੀਂ ਯੈਸ ਹੋਵਾਂਗੇ, ਖੁਦਾਰਾ
मेरे विच थोड़ी जिनी भी गैरत होई ते मैं जनाबे वाली अस्तीफा देवांगा ते मैं टुट जावांगा ते क्या इस दे उपर अमल किया जा रहा है। नहीं जी वेखो मैं वेखो मैं तुहाडे सामने खड़ा वहां मेरे दोस्त अहबाब ने मेरे कारीगर ने फिर उस तो बाद तुसी जाहरी बात मेरे तो अलावा होर भी सर्वे करन दे जो इंटरव्यू लेने ने तुसा मेरे ख्याल दे नाल तो कोई बंदा नहीं कहेगा कि इमरान खान साहब दी हुकूमत दे विच सानू कोई मतलब बेनिफिट मिलया या असीं कुछ अगे वधे आ नहीं कोई बंदा नहीं कहेगा जेड़ा भी कहेगा जो मैं कहया ही कहेगा ते फिर जाहरी बात जे खान साहब तुसा ये कहया है ते फिर जनाब अपनी गल ते पूरे उतर जाओ जनाब माफी दे दो सानू आम के लिए रिलीफ दे गरीब आवाम को सहूलतें दे गरीब आवाम को रोजगार दे।